ਤੁਸੀਂ ਵੀਰ ਜੀ ਕੀ ਮੰਨਦੇ ਹੋ ਤੁਸੀਂ ਅੰਮ੍ਰਿਤ ਨੂੰ ਪਾਣੀ ਕਿਦਾਂ ਕਹਿੰਦਾ ਤੁਸੀਂ ਕੀ ਮੰਨਦੇ ਹੋ ਪਾਣੀ ਮੰਨਦੇ ਹੋ ਨਾ ਹੈਗਾ ਕੀ ਨਾ ਤੁਹਾਡਾ बीते दिन यानी 15 जून 2020 दिल्ली गुरुद्वारा प्रबंधक कमेटी के माता सुंदरी कॉलेज है माता सुंदरी गुरुद्वारा है वे गुरमत कॉलेज के ना हेठा एक जो संस्था चलाई जा रही है जिदा जिद सिख धर्म बारे छोटे मोटे लैक्चर कराए जाते हैं कुछ बंदे शामिल हो जाते हैं और उसका जिहड़ा चेयरमैन का दी सेवा है वह हरिंद्रपाल सिंह कोल है। हरिंद्रपाल सिंह जिहड़ा गुरमत कॉलेज दे नाल चला रहे ने वह अज दा नहीं है कई सालों तो चल रहे हैं तकरीबन 15-20 साल तो शायद चल रहे हैं तो सुनिया वो सिख धर्म बारे कदे कदे क्लासा लाते हैं तो कदे वो वीडियो आप जारी कर देंगे ने हरिंद्रपाल सिंह होरी। तो जिस तरह मैं गल कर रहा 15 जून बल्कि गल है कल की गल है जे एक दिन पहला की गल है मुंडीर किस्म के कुछ 8-10 लड़के जड़े ने गुरप्रीत सिंह ढोलकी वाला वैसे तो ना तो यह भी लगता ढोलकी भी जाता है ढोलकी वाला की अगवाई में उत्थे गए तो उन्होंने दफ्तर से जाके हरिंद्रपाल सिंह के दफ्तर से जाके उसने कहा भी बी तुसी अपने एक वीडियो में बंगला साहब के खूह वाले पानी अमृत की थान से पानी क्यों कहा और उन्हें कहा यह हरिंद्रपाल सिंह ने मैं बाद चो वीडियो भी देखी तो नाल अटैच भी कर देंगे और हरिंद्रपाल सिंह ने कहा भी जो गुरु हरकिशन साहब दिल्ली में आए सन औरंगजेब के सदे से तो उन्होंने दिन चेचक फैली हुई थी तो यह जरा राजा जयसिंह मिर्जा के घर के अंदर का खूह से पानी जोड़ा वो लोगों को पिलाते रहे सन क्योंकि लोगों पानी की चेचक बीमारी हो डीहाइड्रेशन हो जाती है। हालांकि इस नुकते से मैं बहस नहीं करनी क्योंकि पर यह अजीब गल है हरिंद्रपाल सिंह वैसे हिस्टरी का नहीं पता भी ये राजा जयसिंह मिर्जा का घर सीगा कोठी सी बंगला सी ताई बंगला साहब का नाम पिया है और अंदर प्राइवेट खूह सीगा और आना जाना आम बंदे दा नेड़े तेड़े बंदा रहिंदा भी कोई नहीं क्योंकि कई कनाला दे विच जो बंगला सीगा ते आले दुआले दा थां उन्हां दे कब्जे सीगा और न्यू दिल्ली है और गुरु हरकिशन साहब जिहड़े औरंगजेब नूं मिलन तो बाद जिहड़े 5 मार्च नूं मिलन गए आ 5 मार्च 1664 दिन ते मिलके जो आ रहे ने ते रस्ते च क्योंकि चीचक फैली सी उन्होंने चीचक का असर हो गया और 30 तरीक तक 5 दिन जिहड़ा वह बीमार रहे ते और अखीर स्वास्थ छड गए ने। तो जी उन्होंने पानी पियान की बीमारा गल है वह सारी गप है संतोख सिंह कवि गप्पी जिहड़ा है इदां दे कवियां ने इहो गप्पां घड़ियां होईयां ने हकीकत है गुरु साहब आए ने रस्ते च उन्होंने बीमारी चीचक दी दा असर होया आके बीमार पै गए ने बुखार चढ़ गया उस तो बाद जिहड़ा चढ़ाई कर गए ने। पर हरिंदर सिंह ने जी हरिंद्रपाल सिंह जी गल आखी है वो कोई ऐसी गलत गलत नहीं सी उन्हें यह कहा भी वह उस खूह का पानी पिया के लोगों की जी प्यास बुझाते रहे सन और इतराज सगा भी उन्होंने गुरु साहब ने जो पियाया वह पानी नहीं अमृत बन गया से उन्हें हथ लगे कोई एड्डी गल ही नहीं है भी नहीं ना ही सिखी च अमृत का कॉन्सैप्ट है अमृत की गल मैं बाद करा पर यह कहना कि उन्होंने अमृत क्यों नहीं किया यह अपने आप बेहूदगी वाली गल है बहुत घटिया हरकत है सच्चे कोई साजिश से जिदे पिछे लग के ये जरा गुरप्रीत सिंह ढोलकी वाला जरा ढोलकी बजाने गया किसम का उन्होंने उतो जाके हरिंद्रपाल सिंह की बांह फड़ी है उस बहस की है पहली गल बोलन नहीं दिता उन्होंने किसी गल का जवाब भी नहीं देता और जवाब वो बिल्कुल ठीक ठाक और इसके बावजूद उसने कहा भी तू इतों गद्दी छड़ तू नौकरी छड़ तू अहुदा छड़ के बाहर निकल जा दफ्तर छड़ दे जबरदस्ती जी है उन्होंने इंटीमीडिएट किया गया उन्होंने थ्रैटन किया गया क्वेश्चन की गई और जबरदस्ती वो की फिजिकल मैंने हैंडल करने की कोशिश की गई ये सारिया दारिया हरकत ने ट्रेसपास की हरकत भी ये आती है तो यह सारिया हरकत की गई। सवाल यह है कि यह गुरप्रीत सिंह ढोलकी वाला जिहड़ा एक किसी यूनिवर्सिटी का प्रोफेसर है कोई बड़ा वड्डा विद्वान है कोई बड़ा वड्डा राइटर है कोई बड़ा वड्डा कथाकार है एक कि वह गुरुद्वारा कमेटी का नुमाइंदा दिल्ली गुरुद्वारा प्रबंधक कमेटी का दिल्ली गुरुद्वारा प्रबंधक प्रधान भी जाके कह सकता सी भी आह गल है तो जे फिर यह अपना तखत भी मनी फिरते उस तखत भी जा सकता है जी हरिंद्रपाल सिंह ने गल कि तुम मन कहना मेरे खिलाफ फतवा ला लो ये किसी विद्वाना के पैनल को डिस्कस करो पर नहीं गुरप्रीत सिंह ढोलकी वाले गया इसे करके भी हरिंद्रपाल सिंह की बेइज्जती करनी है उसने दफ्तर चो कटना है वो को अस्तीफा लेना है जोड़ा कि उसने इन्होंने कहते अस्तीफा दे भी देता वह कोई अर्थ नहीं बनता।
ਹੁਣ ਜਿਹੜਾ ਅਸਲੀ ਨੁਕਤਾ ਹੈ ਵੀ ਇਹ ਜਿਹੜੇ ਇਹ ਛੋਕਰੇ ਹਨ, ਮੈਂ ਛੋਕਰੇ ਕਹਾਂਗਾ, ਗੁੱਛਾਗਰਦੀ ਦੀਆਂ ਜਿਲਕਤਾਂ ਕਰਦੇ ਹਾਂ, ਇਹਨਾਂ ਦੀ ਅਗਿਆਨਤਾ ਵੀ ਜਿਹੜੀ ਹੈ ਉਹ ਉਹਦਾ ਜ਼ਿਕਰ ਵੀ ਕਰਨਾ ਚਾਹਾਂਗਾ ਕਿ ਗੁਰੂ ਸਾਹਿਬ ਦੇ ਹੱਥ ਲੱਗਣ ਦੇ ਨਾਲ ਪਾਣੀ ਅੰਮ੍ਰਿਤ ਬਣ ਜਾਂਦਾ। ਅੰਮ੍ਰਿਤ ਦਾ ਤਾਂ ਕਾਨਸੈਪਟ ਹੀ ਸਿੱਖੀ 'ਚ ਦੂਜਾ, ਅੰਮ੍ਰਿਤ ਗੁਰਬਾਣੀ ਵਿੱਚ ਵੀ ਆਇਆ, ਗੁਰੂ ਗ੍ਰੰਥ ਸਾਹਿਬ ਥਾਂ ਥਾਂ 'ਤੇ ਆਉਂਦਾ ਹੈ ਵੀ ਗੁਰੂ ਦੀ ਬਾਣੀ ਹੀ ਅੰਮ੍ਰਿਤ ਹੈ, ਬਾਣੀ ਅੰਮ੍ਰਿਤ ਹੈ। ਗੁਰੂ ਗ੍ਰੰਥ ਸਾਹਿਬ ਕਈ ਥਾਂ, ਇੱਕ ਥਾਂ 'ਤੇ ਨਹੀਂ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਇਹ ਇੱਕ ਨਹੀਂ ਕਈ ਇਸ ਤਰ੍ਹਾਂ ਦੀ ਤੁਕਾਂ ਆਉਂਦੀਆਂ ਨੇ ਵੀ ਬਾਣੀ ਹੀ ਅੰਮ੍ਰਿਤ ਹੈ, ਪਾਣੀ ਅੰਮ੍ਰਿਤ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰੱਖਦੇ ਹੋ ਤਾਂ ਵੀ ਅੰਮ੍ਰਿਤ ਨਹੀਂ ਹੈ। ਕੋਈ ਸਰੋਵਰ ਜਿਹੜੇ ਨੇ ਛੱਪੜ ਸੀਗੇ ਜਿੱਥੇ ਆਮ ਲੋਕ ਵੀ ਨਹਾਇਆ ਕਰਦੇ ਸਨ ਔਰ ਪਸ਼ੂ ਪੰਛੀ ਵੀ ਕਈ ਵਾਰੀ ਨਹਾਇਆ ਜਾਂ ਪਾਣੀ ਪੀਆ ਕਰਦੇ ਸਨ, ਇਸ ਕਰਕੇ ਉਹਨਾਂ ਨੂੰ ਪਾਣੀਆਂ ਨੂੰ ਅੰਮ੍ਰਿਤ ਕਹਿਣਾ ਬਿਲਕੁਲ ਬੇਹੂਦਗੀ ਵਾਲੀ ਗੱਲ ਹੈ। ਜਿੱਦਾਂ ਬੰਗਲਾ ਸਾਹਿਬ ਦਾ ਖੂਹ ਹੈ, ਖੂਹ ਰਾਜਾ ਜੈਸੂ ਮਿਰਜ਼ਾ ਦਾ ਪ੍ਰਾਈਵੇਟ ਖੂਹ ਸੀਗਾ। ਇੱਥੇ ਇਹ ਗੱਲ ਹੈਗੀ 1664 ਦੀ 30 ਮਾਰਚ ਤੱਕ ਗੁਰੂ ਹਰਕ੍ਰਿਸ਼ਨ ਸਾਹਿਬ ਉੱਥੇ ਰਹੇ ਆ, ਉੱਥੇ ਹੀ ਜੋਤੀ ਜੋਤ ਸਮਾਇਆ। ਉਸ ਤੋਂ ਬਾਅਦ ਇਹ ਕਈ ਸਾਲ ਤਕਰੀਬਨ 1783 ਤੱਕ ਜਦੋਂ ਬਘੇਲ ਸਿੰਘ ਹੋਰਾਂ ਨੇ ਦਿੱਲੀ ਦਾ ਕਬਜ਼ਾ ਲਿਆ, ਲਾਲਗੜੇ ਅਤੇ ਨੀਲਾ ਨਿਸ਼ਾਨ ਸਾਹਿਬ ਫਹਿਰਾਇਆ, ਤਾਂ ਉਸ ਨਿਸ਼ਾਨ ਸਾਹਿਬ ਤੋਂ ਫਹਿਰਾਉਣ ਤੋਂ ਬਾਅਦ ਉਹਨਾਂ ਦਾ ਸਮਝੌਤਾ ਹੋ ਗਿਆ। 37% ਜਿਹੜਾ ਉਹਨਾਂ ਨੂੰ ਜਿਹੜਾ ਮਾਲੀਆ ਜਿਹੜਾ ਚੁੰਗੀ ਦੇਣੀ ਸ਼ੁਰੂ ਕੀਤੀ ਹੈ ਬਾਦਸ਼ਾਹ ਨੇ, ਔਰ ਉਹ ਉੱਥੋਂ ਆ ਗਏ ਨੇ। ਪਰ ਉਹਦੇ ਨਾਲ 8 ਗੁਰਦੁਆਰੇ ਉਹਨਾਂ ਨੇ ਬਣਾਇਆ। ਉਹਨਾਂ ਗੁਰਦੁਆਰਿਆਂ 'ਚ ਇੱਕ ਬੰਗਲਾ ਸਾਹਿਬ ਸੀਗਾ, ਰਾਜਾ ਜੈਸਿੰਘ ਮਿਰਜ਼ਾ ਦਾ ਬੰਗਲਾ, ਜਿਹੜਾ 1783 ਅਤੇ 1664 ਤੁਸੀਂ ਦੇਖ ਲਓ ਵੀ ਤਕਰੀਬਨ ਇਹ 125 ਸਾਲ ਦਾ ਸਮਾਂ ਬਣ ਜਾਂਦਾ। 125 ਸਾਲ ਇੱਥੇ ਕੋਈ ਅੰਮ੍ਰਿਤ ਨਹੀਂ ਸੀਗਾ, ਉਹੀ ਖੂਹ ਸੀਗਾ, ਉਹਨੂੰ ਅੰਮ੍ਰਿਤ ਕਿਸੇ ਨਹੀਂ ਕਿਹਾ, ਉਹ ਸਾਰੇ ਪਾਣੀ ਦੇ ਪਾਣੀ ਪੀਂਦੇ ਰਹੇ। ਉਸ ਤੋਂ ਬਾਅਦ ਵੀ ਜਿਹੜਾ ਕਦੇ ਅੰਮ੍ਰਿਤ ਦਾ ਕਾਨਸੈਪਟ ਨਹੀਂ ਆਇਆ। ਇਹ ਜਦੋਂ ਆ ਕੇ ਇਹਨਾਂ ਡੇਰੇਦਾਰਾਂ ਨੇ ਸਾਧਾਂ ਨੇ ਅਖੌਤੀ ਕਾਰ ਸੇਵਾ, ਜਿਹੜਾ ਕਾਰ ਸੇਵਾ ਨਹੀਂ ਬੇਕਾਰ ਸੇਵਾ ਕਰਦੇ ਆ, ਇਹਨਾਂ ਨੇ ਜਿਹੜਾ ਤਲਾਬ ਬਣਾਉਣੇ ਸ਼ੁਰੂ ਕਰ ਦਿੱਤੇ ਔਰ ਉਹਦੇ 'ਚੋਂ ਇਹਨਾਂ ਨੇ ਅੰਮ੍ਰਿਤ ਦਾ ਕਾਨਸੈਪਟ ਫੈਲਾਇਆ। ਪਹਿਲਾਂ ਨਿਰਮਲਿਆ ਅਤੇ ਉਦਾਸੀਆਂ ਨੇ ਅੰਮ੍ਰਿਤਸਰ 'ਚ ਫੈਲਾਇਆ ਸੀਗਾ ਔਰ ਇਹ ਆ ਕੇ ਇਹਨਾਂ ਨੇ, ਔਰ ਇਹ ਗੱਲ 20ਵੀਂ ਸਦੀ ਹੈ। 1901-2 ਤੱਕ ਜਿਹੜਾ ਅੰਮ੍ਰਿਤਸਰ ਵਿੱਚ ਵੀ ਜਿਹੜਾ ਉਹ ਲੋਕ ਤਾੜੀਆਂ ਲਾਉਂਦੇ ਸੀਗੇ ਅਤੇ ਘੁੰਮਦੇ ਫਿਰਦੇ ਸੀਗੇ, ਕੋਈ ਉਹਦੇ 'ਚ ਸਰੋਵਰ ਵਾਲਾ ਕਾਨਸੈਪਟ ਨਹੀਂ ਸੀ, ਇੱਕ ਤਲਾਅ ਸੀਗਾ ਅੰਮ੍ਰਿਤਸਰ। ਤੋ ਇਸ ਤਰ੍ਹਾਂ ਜਿਹੜਾ ਇਹ ਅੰਮ੍ਰਿਤ ਦੀ ਗੱਲ ਹੈ ਉਹ ਬਿਲਕੁਲ ਬਕਵਾਸ ਕਰਦਾ। ਇਹਨਾਂ ਨੇ ਕਹਿਣਾ ਵੀ ਇੱਕ ਪਾਣੀ ਅੰਮ੍ਰਿਤ ਬਣ ਜਾਂਦਾ ਹੈ, ਖੂਹ ਦਾ ਪਾਣੀ ਹੋਵੇ ਜਾਂ ਸਰੋਵਰ ਦਾ ਪਾਣੀ ਹੋਵੇ, ਦਰਿਆ ਦਾ ਪਾਣੀ ਹੋਵੇ, ਪਾਣੀ ਪਾਣੀ ਹੈ ਔਰ ਪਾਣੀ ਸਾਰਿਆਂ ਵਾਸਤੇ ਸਾਂਝਾ ਹੈ, ਜਿਹੜਾ ਮਰਜ਼ੀ ਉਸਨੂੰ ਇਸਤੇਮਾਲ ਕਰ ਸਕਦਾ ਹੈ। ਤੋ ਬੰਗਲਾ ਸਾਹਿਬ ਦੇ ਜਿਹੜਾ ਹੁਣ ਵੀ ਪਾਣੀ ਵੰਡਦੇ ਆ ਇਸ ਅੰਮ੍ਰਿਤ ਦੇ ਨਾਂ 'ਤੇ, ਇਹ ਬਿਲਕੁਲ ਸਿਧਾਂਤ ਦੇ ਉਲਟ ਗੱਲ ਹੈ। ਅੰਮ੍ਰਿਤ ਸਿਰਫ ਗੁਰਬਾਣੀ ਹੈ। ਸੋ ਇਹ ਪਰ ਇਹ ਜਿਹੜੇ ਛੋਕਰੇ, ਇਹਨਾਂ ਵਿਚਾਰਿਆਂ ਨੂੰ ਨਾ ਤਾਂ ਗੁਰਬਾਣੀ ਪੜ੍ਹਨੀ ਹੈ, ਨਾ ਇਹਨਾਂ ਨੇ ਸਿੱਖ ਇਤਿਹਾਸ ਪੜ੍ਹਨਾ ਹੈ, ਨਾ ਸਿੱਖ ਫਿਲੋਸਫੀ ਪੜ੍ਹਨੀ ਹੈ। ਇਹਨਾਂ ਨੂੰ ਕਿਸੇ ਨੇ ਜਾ ਕੇ ਕਿਹਾ ਹੈ ਜਾਂ ਇਹ ਆਪ ਹੀ ਬੁਰਛਾਗਰਦੀ ਕਰਨ ਵਾਸਤੇ ਹਰਿੰਦਰਪਾਲ ਸਿੰਘ ਦਸਤਰ ਗਏ, ਜੋ ਇਹਨਾਂ ਨੇ ਰਚਨਾ ਕੀਤੀਆਂ ਨੇ ਉਹ ਬੜੀਆਂ ਸ਼ਰਮਨਾਕ ਨੇ। ਮੈਂ ਸਮਝਦਾ ਵੀ ਇਹ ਧੱਕੇਸ਼ਾਹੀ ਬੁਰਛਾਗਰਦੀ ਅਤੇ ਗੁੰਡਾਗਰਦੀ ਵਾਲੀ ਕਾਰਵਾਈ ਤੋਂ ਸਿਵਾ ਕੁਛ ਨਹੀਂ ਸੀਗਾ। ਤੋ ਮੈਂ ਸਮਝਦਾ ਵੀ ਦਿੱਲੀ ਗੁਰਦੁਆਰਾ ਪ੍ਰਬੰਧਕ ਮੈਨੂੰ ਚਾਹੀਦਾ, ਵੈਸੇ ਤਾਂ ਹਰਿੰਦਰਪਾਲ ਸਿੰਘ ਆਪ ਵੀ ਕਰ ਸਕਦਾ, ਪਰ ਦਿੱਲੀ ਗੁਰਦੁਆਰਾ ਪ੍ਰਬੰਧਕ ਪਰਿਸ਼ਦ ਦੇ ਪ੍ਰਬੰਧ ਹੇਠਾਂ ਇਹ ਸਾਰਾ ਕੁਛ ਹੈ। ਉਹਨਾਂ ਨੂੰ ਚਾਹੀਦਾ ਕਿ ਪੁਲਿਸ 'ਚ ਇਹਨਾਂ ਦੇ ਖਿਲਾਫ, ਇਹਨਾਂ ਛੋਕਰੀਆਂ 8-10 ਦੇ ਖਿਲਾਫ, ਜਿਹੜਾ ਢੋਲਕੀ ਵਾਲਾ ਅਤੇ ਬਾਕੀ ਦੇ ਸਾਥੀਆਂ ਦੇ ਖਿਲਾਫ, ਜਿਹੜੇ ਕਿਉਂਕਿ ਹੁਣ ਵੀਡੀਓ ਸਭ ਨੇ ਸਾਡੇ ਕੋਲ ਮੌਜੂਦ ਹੈ ਔਰ ਮੇਰੇ ਆਪਣੇ ਯੂਟਿਊਬ ਅਕਾਊਂਟ 'ਤੇ ਵੀ ਪਈ ਹੈ, ਔਰ ਉਸ ਦੇ ਮੁਤਾਬਕ ਇਹਨਾਂ ਦੇ ਉੱਤੇ ਜਿਹੜਾ ਧਮਕੀਆਂ ਦੇਣਾ, ਜ਼ਬਰਦਸਤੀ ਕਰਨਾ ਔਰ ਜਿਹੜਾ ਗੜਬੜ ਕਰਨਾ ਔਰ ਨਾਜਾਇਜ਼ ਦਾਖਲਾ, ਟ੍ਰੈਸ ਪਾਸ, ਜਿਹੜਾ ਇਹ ਸਾਰੇ ਦੇ ਸਾਰੇ ਜਿਹੜੇ ਇੰਟੀਮੀਡੇਸ਼ਨ, ਧਮਕੀਆਂ, ਇਹ ਸਾਰੇ ਦੇ ਸਾਰੇ ਧਾਰਾਵਾਂ ਦੇ ਹੇਠ ਇਹਨਾਂ ਦੇ ਉੱਤੇ ਮੁਕੱਦਮਾ ਬਣਦਾ। ਬਾਕੀ ਹਰਿੰਦਰਪਾਲ ਸਿੰਘ ਬਾਰੇ ਗੱਲ ਕਰਨੀ ਚਾਹਾਂਗਾ। ਹਰਿੰਦਰਪਾਲ ਸਿੰਘ ਸਾਡੇ ਦੋਸਤ ਨੇ, ਮੇਰੇ ਚੰਗੇ ਵਾਕਫ ਨੇ, ਬਹੁਤ ਅੱਛੀ ਤਰ੍ਹਾਂ ਜਾਣਨਾ। ਗੁਰਚਰਨ ਸਿੰਘ ਟੋੜਾ ਨਾਲ ਮੇਰੇ ਜੋ ਨੇੜਤਾ ਸੀ, ਉਦੋਂ ਦਾ ਹੀ ਸਾਡੀ ਆਪਸ 'ਚ ਵਾਕਫੀਅਤ ਹੈ, ਦੋਸਤੀ ਨਹੀਂ ਹੈ, ਇੱਕ ਅੱਧੀ ਵਾਰੀ ਅਸੀਂ ਇਕੱਠੇ ਬੈਠੇ ਵੀ ਹੋਵਾਂਗੇ। ਸੋ ਇਸ ਮੈਂ ਇਹ ਗੱਲ ਜਿਹੜੀ ਕਹਿ ਰਿਹਾ ਹਰਿੰਦਰਪਾਲ ਸਿੰਘ ਦੇ ਸਾਥੀ ਜਾਂ ਉਹਦੇ ਹਿਮਾਇਤੀ ਦੇ ਹਮਦਰਦ ਦੇ ਤੌਰ 'ਤੇ ਨਹੀਂ ਕਹਿ ਰਿਹਾ, ਪਰ ਮੈਂ ਸਮਝਣਾ ਵੀ ਜੋ ਕੁਛ ਇਹ ਗੁੰਡਾਗਰਦੀ ਕਰਨ ਦੀ ਹਰਕਤ ਕੀਤੀ ਜਾ ਰਹੀ ਹੈ, ਜੋ ਬੁਰਛਾਗਰਦੀ ਦਿਖਾਈ ਜਾ ਰਹੀ ਹੈ, ਜੋ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਇਸ ਨੂੰ ਰੋਕਣਾ ਚਾਹੀਦਾ ਔਰ ਇਸ ਨੂੰ ਰੋਕਣ ਦੇ ਵਾਸਤੇ ਜਿਹੜਾ ਸਭ ਤੋਂ ਪਹਿਲਾ ਕਦਮ ਹੈ ਕਿ ਇਹਨਾਂ ਦੇ ਖਿਲਾਫ਼ ਪੁਲਿਸ ਦਰਖਾਸਤ ਦੇ ਕੇ ਇਹਨਾਂ ਨੂੰ ਗ੍ਰਿਫਤਾਰ ਕਰਵਾਇਆ ਜਾਏ। ਔਰ ਮੈਂ ਖੁਦ ਤੁਹਾਨੂੰ ਦੱਸਦਿਆਂ, ਇਹ ਢੋਲਕੀ ਵਾਲਾ ਜਿਹੜਾ ਗੁਰਪ੍ਰੀਤ ਹੈ, ਇਹਨੇ ਪਹਿਲੀ ਵਾਰੀ ਹਰਕਤ ਨਹੀਂ ਕੀਤੀ, ਇਹ ਅੱਗੇ ਵੀ ਪ੍ਰੋਫੈਸਰ ਦਰਸ਼ਨ ਸਿੰਘ ਜਾਂ ਹੋਰ ਕਈ ਦੀਵਾਨਾਂ ਵਿੱਚ ਵੀ ਜਾ ਕੇ ਅਤੇ ਗੜਬੜ ਕਰਦੇ ਰਹੇ ਨੇ ਔਰ ਕਿਹਨਾਂ ਦੇ ਕਹੇ 'ਤੇ ਗੜਬੜ ਕਰਦੇ ਰਹੇ ਨੇ, ਇਹ ਤਾਂ ਸਾਰੀ ਦੁਨੀਆਂ ਨੂੰ ਪਤਾ ਹੀ ਹੈ ਵੀ ਕੌਣ ਇਹਨਾਂ ਕੋਲ ਕਰਵਾਉਂਦੇ ਆ, ਕਿਉਂਕਿ ਇਹ ਸਾਰੇ ਬਾਦਲ ਗਰੁੱਪ ਦੇ ਨਾਲ ਸੰਬੰਧਿਤ ਨੇ, ਚੌਂਕ ਮਹਿਤਾ ਡੇਰਾ ਧਾਮ ਸਿੰਘ ਧੁੰਮਾ ਦੇ ਨਾਲ ਸੰਬੰਧਿਤ ਨੇ, ਜਾਂ ਡੇਰਾਦਾਰਾਂ ਦੇ ਨਾਲ ਸੰਬੰਧਿਤ ਨੇ, ਜਾਂ ਅਖੌਤੀ ਕਾਰ ਸੇਵਿਆਂ ਦੇ ਜਿਹੜੇ ਬਾਬਿਆਂ ਦੇ ਨਾਲ ਸੰਬੰਧਿਤ, ਇਹ ਸਾਰੇ ਸਾਰਾ ਇੱਕੋ ਹੀ ਟੋਲਾ ਹੈ, ਜਿਨ੍ਹਾਂ ਦਾ ਮਕਸਦ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸਿੱਖਾਂ ਦੇ ਵਿੱਚ ਜਿਹੜਾ ਉਹ ਦੁਬਿਧਾ ਪਾਈ ਜਾਏ, ਗੜਬੜ ਕੀਤੀ ਜਾਏ ਔਰ ਜਿਹੜਾ ਕੋਈ ਜਿਹੜਾ ਆਪਣੀ ਗੱਲ ਕਹਿਣੀ ਚਾਹੁੰਦਾ ਕਿਸੇ ਸਟੇਜ ਤੋਂ, ਗੁਰਦੁਆਰੇ ਤੋਂ, ਉਸ ਨੂੰ ਰੋਕਿਆ ਜਾਏ, ਕਿਉਂਕਿ ਇਹ ਸਮੇਂ ਦੇ ਜੋ ਅਸੀਂ ਕਹਿੰਦੇ ਹਾਂ ਉਹ ਠੀਕ ਹੈ। ਔਰ ਸੋ ਇਸ ਕਰਕੇ ਮੈਂ ਸਮਝਣਾ ਵੀ ਜੋ ਕੁਛ ਇਹਨਾਂ ਨੇ ਹਰਕਤ ਕੀਤੀ ਹੈ, ਸਾਰਿਆਂ ਨੂੰ ਇਹਦੀ ਮੁਰੰਮਤ ਕਰਨੀ ਚਾਹੀਦੀ, ਨਿੰਦਾ ਕਰਨੀ ਚਾਹੀਦੀ ਹੈ।
और इन्हों जोड़ा कानून की जादे से लिया के वो तो सजा दवाई जानी चाहिए है। शुक्रिया। साडे यूट्यूब चैनल नूं सबसक्राइब करो।